तस्वीरां संगरूर तो सामने आईयां ने जिथे पंजाब दे मुख्यमंत्री भगवंत मान दे घर दे सामने जबरदस्त हंगामा होया है। बीएड टेट पास बेरोजगार अध्यापका यूनियन दे वल्लों रेगुलर नौकरियां दी मंग नूं लै के सरकार दे विरुद्ध रोस प्रदर्शन कीता जा रहा सी। प्रदर्शन दे दौरान पुलिस बल ते प्रदर्शनकारियां दे विचकार झड़प हुई, मामला हत्थोपाई तक पहुंचिया ते महिला बेरोजगार अध्यापका नूं वालां तों घसीटिया गया। प्रदर्शन कर रहे बीएड टेट पास लड़कियां दे कपड़े फाड़ दिते गए अते उन्हां दे सट्टां वी लगियां। दस दिए कि बीएड टेट पास बेरोजगार अध्यापक पंजाबी अते हिंदी अते इतिहास विषयां लई नौकरियां दी मांग कर रहे ने। पंजाब विच 32,000 दे करीब टेट पास बेरोजगार अध्यापक 9,000 असामियां दी मांग कर रहे ने। ਜਿਹੜਾ ਹਾਲ ਚੰਨੀ ਦੀ ਸਰਕਾਰ ਤੇ ਕੈਪਟਨ ਦੀ ਸਰਕਾਰ ਨੇ ਪਿਛਲੇ 5 ਸਾਲ ਕੀਤਾ ਸੀ ਉਹਨਾਂ ਦਾ ਉਹੀ ਹਾਲ ਕੀਤਾ ਗਿਆ ਚੋਣਾਂ ਵਿੱਚ। ਔਰ ਭਗਵੰਤ ਮਾਨ ਤੂੰ ਯਾਦ ਰੱਖੀ ਇਸ ਚੀਜ਼ ਦੀ, ਅਸੀਂ ਬੇਰੋਜ਼ਗਾਰਾਂ ਨੇ ਉਹਨੂੰ ਸੁੱਟਿਆ ਸੀ ਥੱਲੇ ਔਰ ਤੇਰਾ ਵੀ ਟਾਈਮ ਆਉਣ ਵਾਲਾ, ਤੈਨੂੰ 4 ਮਹੀਨੇ 'ਚ ਵਿਖਾਤਾ ਸੰਗਰੂਰ ਵਿੱਚ ਕੀ ਬਣਿਆ ਤੇ ਆਂਦੇ ਤੂੰ 2 ਮਹੀਨੇ 'ਚ ਦੇਖੀ ਕੀ ਬਣਦਾ ਤੇ 5 ਸਾਲਾਂ ਬਾਅਦ ਤੇਰਾ ਰਿਜ਼ਲਟ 0 ਹੋਣਾ ਹੀ। ਤੇਰੇ ਸੱਟਾਂ ਤੁਹਾਡੇ ਸੱਟਾਂ ਲੱਗੀਆਂ ਨੇ, ਬਹੁਤ ਸੱਟਾਂ ਮਾਰੀਆਂ ਗਈਆਂ ਨੇ, ਜ਼ੁਲਮ ਟਾਇਆ ਗਿਆ ਪੂਰਾ। ਇਹੀ ਸਰਕਾਰ ਸੀ ਕਹਿੰਦੀ ਸਾਡੇ ਵੇਲੇ ਕੱਪੜੇ ਮਾਰੇ ਗਏ ਉਹਨਾਂ ਕੇ। ਅੱਜ ਅਸੀਂ ਇੱਥੇ ਪ੍ਰੋਟੈਸਟ ਕਰਨ ਆਏ ਸੀ SST ਹਿੰਦੀ ਪੰਜਾਬੀ ਦੀਆਂ ਪੋਸਟਾਂ BA ਟੈਟ ਪਾਸ ਬੇਰੋਜ਼ਗਾਰ ਅਧਿਆਪਕ ਯੂਨੀਅਨ ਵੱਲੋਂ। ਸਾਡੇ ਧਰਨੇ ਵਿੱਚ 9 ਮਹੀਨੇ ਅਸੀਂ ਵਿਜੇਂਦਰ ਸਿੰਗਲਾ ਦੀ ਕੋਠੀ ਰੋਕੀ ਰੱਖੀ, ਜਿੱਥੇ ਅਨਮੋਲ ਗਗਨਮਾਨ, ਨਰਿੰਦਰ ਕੌਰ ਭਰਾਜ, ਅਮਨ ਅਰੋੜਾ ਜੀ ਸਾਰੇ ਸਾਡੇ ਕੋਲ ਆਏ। 5 ਮਹੀਨੇ ਆ ਬੰਦਾ ਟੈਂਕੀ ਦੇ ਉੱਪਰ ਬੈਠਾ ਰਿਹਾ ਸੰਗਰੂਰ ਤੇ ਜਲੰਧਰ, ਇਹਦੇ ਕੋਲ ਆ ਕੇ ਭਰੋਸੇ ਦਿੰਦੇ ਰਹੇ, ਪਰ ਅੱਜ ਕੀ ਮਿਲਿਆ? ਸਾਡੀਆਂ ਕੁੜੀਆਂ ਦੀਆਂ ਤੇ ਗੁੱਤਾ ਫੜ ਫੜ ਕੇ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ ਸਾਡੀਆਂ ਕੁੜੀਆਂ ਨੂੰ ਗੁੱਤਾ ਤੋਂ ਫੜ ਫੜ ਕੇ ਘੜੀਸਿਆ ਗਾ। ਤੁਸੀਂ ਆ ਦੇਖ ਸਕਦੇ ਹੋ ਵੀ ਆ ਬੰਦੇ ਦੀ ਕੀ ਹਾਲਤ ਹੋਈ ਹੈ। ਇਹ ਸਾਨੂੰ ਕਹਿੰਦੇ ਸੀ ਵੀ ਅਸੀਂ ਇੱਕ ਧਰਨਾ ਨਹੀਂ ਲੱਗਣ ਦਿੰਦੇ, ਆ ਦੇਖ ਲਓ ਤੁਸੀਂ ਇੱਥੇ ਕਿੰਨਾ ਜਬਰ ਢਾਇਆ ਜਾ ਰਿਹਾ, ਜਦਕਿ ਸਾਡੀ ਛੋਟੀ ਜੀ ਮੰਗ ਹੈ ਵੀ ਸਾਡੀ SST ਹਿੰਦੀ ਪੰਜਾਬੀ ਦੀਆਂ ਪੋਸਟਾਂ 'ਚ ਵਾਧਾ ਕਰਕੇ ਛੇਤੀ ਸਾਡਾ ਪੇਪਰ ਲਿਆ ਜਾਵੇ। ਅਸੀਂ 2-2 ਵਾਰ ਟੈਟ ਕਲੀਅਰ ਆਂਗੇ, ਹਾਈ ਕੁਆਲੀਫਾਈਡ ਆ, ਪਰ ਸਾਡਾ ਕਸੂਰ ਕੀ ਹੈ? ਕਸੂਰ ਇਹੀ ਹੈ ਵੀ ਅਸੀਂ ਇਹਨਾਂ ਤੋਂ ਆਪਣਾ ਰੁਜ਼ਗਾਰ ਮੰਗਣ ਆਉਣੇ ਆ, ਪਰ ਇਹ ਰੁਜ਼ਗਾਰ ਦੇਣਾ ਨਹੀਂ ਚਾਹੁੰਦੇ। ਇਹੀ ਭਗਵੰਤ ਮਾਨ ਕਹਿੰਦਾ ਸੀ ਮੋਤੀ ਮਹਿਲ ਜਾ ਕੇ ਤੁਸੀਂ ਕੁੱਟ ਖਾਂਦੇ ਹੋ। ਸਰ ਜਿਸ ਤਰ੍ਹਾਂ ਤਾਂ ਜਿਹੜਾ ਹਿਸਾਬ ਤੋਂ ਲੱਗ ਰਿਹਾ ਤੁਹਾਡੇ ਸਾਹਮਣੇ ਹੈ, ਜਿਹੜਾ ਜਿਹੜਾ ਕੰਮ ਜਿਹੜਾ ਮੁਸ਼ਕਲ ਜਿਹੜਾ ਸਾਡਾ ਜਿਹੜਾ ਇਹ ਜਿਹੜਾ ਹੈਗਾ ਪ੍ਰੋਸੈਸ ਲੱਗ ਰਿਹਾ, ਕਿਉਂਕਿ ਸਾਨੂੰ ਜਿਹੜਾ ਕੋਈ ਕਿਸ ਤਰ੍ਹਾਂ ਦੀ, ਅਸੀਂ ਇਹ ਕਿੰਨੀ ਵਾਰੀ ਕਹਿ ਚੁੱਕੇ ਹਾਂ ਵੀ ਜਿਹੜਾ ਹੈਗਾ ਸਾਡੀ ਜਿਹੜੀ ਪੈਨਲ ਮੀਟਿੰਗ ਹੋਵੇ, ਮੀਟਿੰਗ ਦੇ ਵਿੱਚ ਸਾਡਾ ਜਿਹੜਾ ਮਸਲਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਪਰ ਜਿਹੜਾ ਸਰਕਾਰ ਜਿਹੜੀ ਜਿਉਂ ਤੋਂ ਤਿਉਂ ਜਿਹੜਾ ਹੈ ਉਵੇਂ ਹੀ ਰਹੀ ਹੈ, ਜਿਵੇਂ ਅਕਾਲੀਆਂ ਦਾ ਕੰਮ ਸੀ ਉਵੇਂ ਕਾਂਗਰਸਾਂ ਦਾ, ਉਵੇਂ ਹੀ ਇਹ ਤਾਂ ਸਭ ਤੋਂ, ਮੈਂ ਕਹਿੰਦਾ ਵੀ ਜਿਹੜੇ ਹੈਗੇ ਲੁਟੇਰੇ ਸਭ ਤੋਂ ਵੱਡੇ ਲੁਟੇਰੇ ਨਿਕਲੇ ਜੀ। ਸੰਗਰੂਰ ਤੋਂ ਬਿਊਰੋ ਰਿਪੋਰਟ, NC7 ਨਿਊਜ਼।